ਬੇਅਦਬੀ ਮਾਮਲਿਆਂ 'ਚ ਬਾਦਲ ਪਰਿਵਾਰ ਪੂਰੀ ਤਰ੍ਹਾਂ ਘਿਰਦਾ ਨਜ਼ਰ ਆ ਰਿਹਾ ਹੈ, ਜਿਸ ਦੇ ਚਲਦੇ ਅੱਜ ਫਰੀਦਕੋਟ ਦੇ ਬਰਗਾੜੀ ਦੇ ਗੁਰਦੁਆਰਾ ਸਾਹਿਬ ਤੋਂ ਪਿੰਡ ਬਾਦਲ ਤੱਕ ਬਾਦਲ ਹਰਾਓ ਪੰਜਾਬ ਬਚਾਓ ਰੋਸ ਮਾਰਚ ਕੱਢਿਆ ਗਿਆ। ਇਸ ਰੋਸ ਮਾਰਚ 'ਚ ਵੱਡੀ ਗਿਣਤੀ 'ਚ ਸਿੱਖ ਸੰਗਤਾਂ ਨੇ ਹਿੱਸਾ ਲਿਆ। ਇਸ ਮੌਕੇ ਬੋਲਦਿਆਂ ਬਲਜੀਤ ਸਿੰਘ ਦਾਦੂਵਾਲ ਅਤੇ ਧਿਆਨ ਸਿੰਘ ਮੰਨ ਨੇ ਕਿਹਾ ਕਿ ਬਾਦਲ ਪਰਿਵਾਰ ਅਤੇ ਬੀਜੇਪੀ 'ਤੇ ਤਿੱਖੇ ਸ਼ਬਦੀ ਹਮਲੇ ਕੀਤੇ। ਦੇਖੋ, ਆਪ ਸਾਰਿਆਂ ਨੂੰ ਪਤਾ ਕਿ ਪਿਛਲੇ ਸਮੇਂ ਦੇ ਅੰਦਰ ਜੋ ਕਾਂਗਰਸ ਨੇ ਪੰਜਾਬ 'ਤੇ ਜ਼ੁਲਮ ਕੀਤਾ, ਪੰਥ 'ਤੇ ਜ਼ੁਲਮ ਕੀਤਾ, ਜੂਨ 84 ਦਾ ਘੱਲੂਘਾਰਾ, ਨਵੰਬਰ 84 ਦਾ ਕਤਲੇਆਮ, ਉਸ ਦਾ ਇਨਸਾਫ ਲੈਣ ਵਾਸਤੇ ਜੋ ਬੇਅੰਤ ਸਿੰਘ ਮੁੱਖ ਮੰਤਰੀ ਵਰਗਿਆਂ ਨੇ ਜੋ ਕਤਲੇਆਮ ਕੀਤਾ ਸੀਗਾ, ਉਹਨਾਂ ਨੂੰ ਚਾਹੇ ਇੰਦਰਾ ਗਾਂਧੀ ਸੀ ਚਾਹੇ ਬੇਅੰਤ ਸਿੰਘ ਸੀ, ਖਾਲਸਾ ਪੰਥ ਨੇ ਸਜ਼ਾ ਦਿੱਤੀ। ਪਰ ਜਿਹੜੇ ਅਫਸਰ ਉਸ ਵੇਲੇ ਗੁਨਾਹਗਾਰ ਸੀ ਉਹਨਾਂ ਨੂੰ ਸਜ਼ਾਵਾਂ ਦੇਣੀਆਂ ਬਾਕੀ ਸਨ, ਤਾਂ ਪੰਥ ਨੇ ਬਾਦਲਾਂ ਨੂੰ ਪਹਿਰੇਦਾਰ ਬਣ ਕੇ ਪੰਜਾਬ ਦੀ ਸਰਕਾਰ ਵੀ ਦਿੱਤੀ ਅਤੇ ਕੇਂਦਰ 'ਚ ਵੀ ਭਾਈਵਾਲ ਬਣਾਇਆ ਇਹ ਪੰਜਾਬ ਦੇ ਲੋਕਾਂ ਨੇ। ਪੰਥ ਨੇ ਇਹਨਾਂ ਨੂੰ ਪਹਿਰੇਦਾਰ ਬਣਾ ਕੇ ਭੇਜਿਆ ਸੀਗਾ ਉਹਨਾਂ ਨਾਲ, ਉਹਨਾਂ ਤੋਂ ਇਨਸਾਫ ਲੈਣ ਲਈ, ਪਰ ਇਹ ਉਹਨਾਂ ਨਾਲ ਘਿਓ ਖਿਚੜੀ ਹੋ ਗਏ ਅਤੇ ਉਲਟਾ ਇਹਨਾਂ ਨੇ ਸਮੇਧ ਸੈਣੀ ਨੂੰ DGP ਲਾ ਦਿੱਤਾ, ਇਜ਼ਰਾ ਆਲਮ ਵਰਗਿਆਂ ਨੂੰ ਆਪਣਾ ਸੀਨੀਅਰ ਮੀਤ ਪ੍ਰਧਾਨ ਬਣਾ ਦਿੱਤਾ ਬਾਦਲ ਦਲ ਦਾ, ਅਤੇ ਉਹਦੀ ਘਰਵਾਲੀ ਨੂੰ MLA ਅਤੇ ਪਾਰਲੀਮਾਨੀ ਸਕੱਤਰ ਬਣਾ ਦਿੱਤਾ। ਇਸ ਕਾਰਨ ਕਰਕੇ ਅੱਜ ਮੁੱਖ ਲੋੜ ਆ ਬਾਦਲਾਂ ਨੂੰ ਸੱਤਾ ਤੋਂ ਪਰੇ ਕਰਨ ਦੀ, ਜਿਨ੍ਹਾਂ ਨੇ ਸੌਦਾ ਸਾਧ ਵਰਗਿਆਂ ਦੇ ਨਾਲ ਰਲ ਕੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਸੀ ਉਹ ਕਰਵਾਈ। ਬਰਗਾੜੀ ਕਾਂਡ, ਬਹਿਬਲ ਕਾਂਡ, ਕੋਟਕਪੂਰਾ ਕਾਂਡ, ਸੌਦਾ ਸਾਧ ਕਾਂਡ, ਚੌੜ ਸਿੱਧਵਾ ਕਾਂਡ, ਲੁਹਾੜਾ ਕਾਂਡ, ਕਿੰਨੇ ਕਾਂਡ ਜਿਹੜੇ ਬਾਦਲਾਂ ਨਾਲ ਜੁੜੇ ਹੋਏ ਆ, ਅਤੇ ਅੱਜ ਜਿਨ੍ਹਾਂ ਨੂੰ ਪਹਿਰੇਦਾਰ ਬਣਾਇਆ ਸੀ ਉਹ ਜਦੋਂ ਕੁੱਤੀ ਚੋਰਾਂ ਨਾਲ ਰਲ ਜਾਵੇ ਤਾਂ ਫਿਰ ਕੁੱਤੀ ਨੂੰ ਬਦਲਣਾ ਪੈਂਦਾ। ਇਸੇ ਤਰ੍ਹਾਂ ਇਹਨਾਂ ਜਿਨ੍ਹਾਂ ਨੂੰ ਪਹਿਰੇਦਾਰ ਬਣਾ ਕੇ ਭੇਜਿਆ ਸੀਗਾ ਇਹ ਉਹਨਾਂ ਨਾਲ ਰਲ ਗਏ, ਅੱਜ ਇਹਨਾਂ ਨੂੰ ਪਰੇ ਕਰਨ ਵਾਸਤੇ ਇੱਥੇ ਸੈਂਕੜੇ ਗੱਡੀਆਂ ਦਾ ਕਾਫਲਾ ਅਤੇ ਹਜ਼ਾਰਾਂ ਸਿੱਖ ਸੰਗਤਾਂ ਦਾ ਜਿਹੜਾ ਇਕੱਠ ਆ ਅੱਜ ਬਰਗਾੜੀ ਤੋਂ ਰੋਸ ਮਾਰਚ ਬਾਦਲਾਂ ਦੇ ਕੱਫਣ 'ਚ ਆਖਰੀ ਕਿੱਲ ਠੋਕਣ ਵਾਸਤੇ ਜਾ ਰਹੇ ਆ। ਤੁਸੀਂ ਦੇਖ ਰਹੇ ਹੋ ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਇਹ ਜੋਸ਼ ਜਿਹੜਾ ਇਹ ਸੰਗਤਾਂ ਨੂੰ ਜਾਗਰੂਕ ਕਰੂਗਾ ਬਾਦਲਾਂ ਦੇ ਕੀਤੇ ਗੁਨਾਹਾਂ ਤੋਂ, ਅਤੇ ਮੈਂ ਬੇਨਤੀ ਕਰੂੰਗਾ ਕਿ ਆਖਰੀ ਹੱਲਾ ਇਹ ਪੰਥ ਨੂੰ, ਕੌਮ ਨੂੰ ਬਾਦਲਾਂ ਨੂੰ ਪੰਥ 'ਚੋਂ ਪਰੇ ਕਰਨ ਵਾਸਤੇ ਮਾਰਨਾ ਚਾਹੀਦਾ, ਅਤੇ ਅੱਜ ਇਹ ਹੱਲਾ ਮਾਰਨ ਵਾਸਤੇ ਕੌਮ ਜਿਹੜੀ ਆ ਸਾਰੀ ਬਰਗਾੜੀ ਦੇ ਵਿੱਚ ਆ ਪੰਥ ਦਰਦੀ ਇਕੱਠੇ ਹੋਏ ਆ ਬਾਦਲਾਂ ਨੂੰ ਸੱਤਾ ਤੋਂ ਪਰੇ ਕਰਨ। ਅੱਜ ਬਾਦਲਾਂ ਦਾ ਪੱਤਾ ਪੂਰੇ ਪੰਜਾਬ 'ਚੋਂ ਸਾਫ਼ ਆ, ਬਠਿੰਡਾ 'ਚੋਂ ਵੀ ਅਤੇ ਫਿਰੋਜ਼ਪੁਰ ਜਿੱਥੋਂ ਬਾਦਲ ਖੁਦ ਪਰਿਵਾਰ ਚੋਣ ਲੜ ਰਿਹਾ ਇੱਥੋਂ ਵੀ ਇਹਨਾਂ ਦਾ ਪਤਾ ਸਾਫ਼ ਕਰਨ ਵਾਸਤੇ ਜਿਹੜਾ ਰੋਸ ਮਾਰਚ ਹੈ ਕੀਤਾ ਜਾ ਰਿਹਾ। ਕੁਛ ਵੀ ਸੁਰੱਖਿਅਤ ਨਹੀਂ। ਮੈਂ ਤਾਂ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਕਰਦਾ ਕਿ ਤਿਆਰ ਬਰ ਤਿਆਰ ਹੋਵੋ, ਔਰ ਜਿਸ ਤਰ੍ਹਾਂ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ, ਗੁਰੂ ਸਾਹਿਬ ਦੇ ਅੰਗ ਖਿਲਾਰੇ ਨੇ, ਅੱਜ ਸਮਾਂ ਕਹਿੰਦਾ ਹੈ, ਅੱਜ ਇਹ ਵਕਤ ਕਹਿੰਦਾ ਕਿ ਉਸੇ ਤਰ੍ਹਾਂ ਇਹਨਾਂ ਜਿਹੜੇ ਦੋਖੀ ਨੇ, ਜਿਹੜੇ ਦੋਸ਼ੀ ਨੇ, ਪ੍ਰਕਾਸ਼ ਸਿੰਘ ਬਾਦਲ ਉਹਦੀ ਪਾਰਟੀ ਅਤੇ ਉਹਦਾ ਸਾਰਾ ਪਰਿਵਾਰ, ਉਸੇ ਤਰ੍ਹਾਂ ਅੱਜ ਚੋਣਾਂ ਦੇ ਵਿੱਚ ਸਿੱਖ ਸੰਗਤਾਂ ਇਹਨਾਂ ਨੂੰ ਇੱਕ ਵੀ ਵੋਟ ਨਾ ਪਾਉਣ, ਇਹਨਾਂ ਨੂੰ ਉਸੇ ਤਰ੍ਹਾਂ ਖਿਲਾਰ ਦੇਣ ਜਿਵੇਂ ਇਹਨਾਂ ਨੇ ਗੁਰੂ ਸਾਹਿਬ ਦੇ ਅੰਗ ਖਿਲਾਰੇ ਸੀ। ਸੋ ਅਸੀਂ ਪਿੰਡ ਪਿੰਡ ਵਿੱਚ ਜਾ ਰਹੇ ਹਾਂ, ਅੱਜ ਇੱਥੋਂ ਅਸੀਂ ਜਾ ਰਹੇ ਹਾਂ ਬਾਦਲ ਪਿੰਡ ਦੇ ਵਿੱਚ ਬਹੁਤ ਵੱਡਾ ਮਾਰਚ ਲੈ ਕੇ, ਔਰ 14 ਤਰੀਕ ਤੋਂ ਮੁਦਕੀ ਤੋਂ ਅਸੀਂ ਜਲਾਲਾਬਾਦ ਤੱਕ ਇੱਕ ਬਹੁਤ ਵੱਡਾ ਮਾਰਚ ਕੱਢ ਰਹੇ ਹਾਂ। ਅਸੀਂ ਸਿੱਖ ਸੰਗਤਾਂ ਨੂੰ, ਪੰਜਾਬ ਦੇ ਲੋਕਾਂ ਨੂੰ ਜਗਾ ਰਹੇ ਕਿ ਉੱਠੋ, ਹੁਣ ਸਮਾਂ, ਕਿਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ, ਕਿਹਨਾਂ ਨੇ ਸਿੰਘਾਂ ਨੂੰ ਸ਼ਹੀਦ ਕੀਤਾ, ਕਿਹੜੇ ਕਿਹੜੇ ਲੋਕਾਂ ਦੀ ਸ਼ਮੂਲੀਅਤ ਆ, ਉਹਨਾਂ ਨੂੰ ਅੱਜ ਪਛਾਣਨ ਦੀ ਲੋੜ ਹੈ। ਅਕਾਲੀ ਦਲ ਦੇ ਖਿਲਾਫ਼ ਨੇ, ਇਹ ਪੰਜਾਬ ਦੇ ਦੋਖੀਆਂ ਦੇ ਖਿਲਾਫ਼ ਹੈ, ਇਹ ਗੁਰੂ ਗ੍ਰੰਥ ਸਾਹਿਬ ਦੇ ਦੁਸ਼ਮਣਾਂ ਦੇ, ਉਹਨਾਂ ਦੋਖੀਆਂ ਦੇ ਖਿਲਾਫ਼ ਹੈ। ਇਹ ਅਕਾਲੀ, ਇਹ ਬਾਦਲ ਜੁੰਡਲੀ ਅਤੇ ਇਹ ਕੈਪਟਨ ਜੁੰਡਲੀ ਸਾਰੇ ਹੀ ਨੇ, ਸਾਰਿਆਂ ਦੇ ਖਿਲਾਫ਼ ਸਾਡਾ ਮਾਰਚ ਹੈ। ਸਾਡਾ ਇੱਕ ਖਾਸ ਦੇ ਖਿਲਾਫ਼ ਨਹੀਂ ਹੈਗਾ, ਕਿਉਂਕਿ ਜਿੱਡੇ ਵੱਡੇ ਦੋਸ਼ੀ ਬਾਦਲ ਨੇ, ਜਿਨ੍ਹਾਂ ਬਾਦਲਾਂ ਨੇ ਬੇਅਦਬੀਆਂ ਕਰਾਈਆਂ, ਜਿਨ੍ਹਾਂ ਬਾਦਲਾਂ ਨੇ ਨੌਜਵਾਨ ਸ਼ਹੀਦ ਕਰਾਏ ਪੁਲਿਸ ਰਾਹੀਂ, ਉਦੋਂ ਵੱਡਾ ਦੋਸ਼ੀ ਕੈਪਟਨ ਜਿਹੜਾ ਜੋ ਉਹਨੂੰ ਬਚਾਉਣ 'ਤੇ ਲੱਗਿਆ ਹੋਇਆ, ਡਰਾਮੇ ਹੋਰ ਕਰ ਰਿਹਾ, ਹੰਝੂ ਹੋਰ ਵਹਾ ਰਿਹਾ, ਬਿਆਨ ਹੋਰ ਦੇ ਰਿਹਾ, ਪਰ ਅੰਦਰ ਖਾਤੇ ਉਹ ਬਾਦਲਾਂ ਨੂੰ ਬਚਾਉਣ 'ਤੇ ਲੱਗਿਆ ਹੋਇਆ। ਜਿਹੜੀਆਂ ਚੋਣਾਂ ਲੜੀਆਂ ਜਾ ਰਹੀਆਂ, ਚਾਹੇ ਬਠਿੰਡੇ ਦੀ ਗੱਲ, ਚਾਹੇ ਪਟਿਆਲੇ ਦੀ, ਚਾਹੇ ਫਿਰੋਜ਼ਪੁਰ ਦੀ, ਇਹ ਵੀ ਸਮਝੌਤੇ 'ਚ ਲੜੀਆਂ ਜਾ ਰਹੀਆਂ ਨੇ, ਇੱਕ ਦੂਜੇ ਨੂੰ ਇਹਨਾਂ ਨੇ ਜਿਤਾਉਣਾ ਹੈ ਇੱਥੋਂ। ਸੋ ਇਹ ਸਾਡਾ ਮਾਰਚ ਉਹਨਾਂ ਲੋਕਾਂ ਦੇ ਖਿਲਾਫ਼ ਹੈ ਜਿਹੜੇ ਸਾਡੇ ਲਈ ਬਹੁਤ ਵੱਡਾ ਅੱਜ ਖਤਰਾ ਬਣੇ ਹੋਏ ਨੇ, ਜਾਂ ਪੂਰੀ ਕੌਮ ਨੂੰ ਦਾਅ 'ਤੇ ਲਾ ਰੱਖਿਆ, ਪੂਰੀ ਕੌਮ ਨੂੰ ਖਤਮ ਕਰਨ ਤੁਰੇ ਹੋਏ ਨੇ, ਪੂਰੇ ਪੰਜਾਬ ਨੂੰ ਇਹਨਾਂ ਨੇ ਬਰਬਾਦ ਕਰਕੇ ਰੱਖਤਾ ਉਹਨਾਂ ਸਾਰਿਆਂ ਦੇ ਖਿਲਾਫ਼। ਜਾਗਰਤੀ ਲੈਣ ਲਈ ਫਰੀਦਕੋਟ ਤੋਂ ਗੁਰਜੀਤ ਰਮਾਣਾ ਦੀ ਰਿਪੋਰਟ।